ਸਤਿ ਸ਼੍ਰੀ ਅਕਾਲ ਫਰੈਂਡਸ, ਅੱਜ ਤੁਹਾਡਾ ਸਾਡੇ ਚੈਨਲ ਪੰਜਾਬੀ ਸਵਾਦ ਕੁਕਿੰਗ ਦੇ ਵਿੱਚ ਸਵਾਗਤ ਹੈ। ਅੱਜ ਅਸੀਂ ਤੁਹਾਡੇ ਲਈ ਮਟਰ ਦਾ ਬਹੁਤ ਹੀ ਸਵਾਦਿਸ਼ਟ ਨਾਸ਼ਤਾ ਲੈ ਕੇ ਆਏ ਹਾਂ। ਜੇਕਰ ਤੁਸੀਂ ਰੋਜ਼-ਰੋਜ਼ ਰੋਟੀ ਪਰਾਂਠੇ ਖਾ ਕੇ ਅੱਕ ਚੁੱਕੇ ਹੋ ਤਾਂ ਤੁਸੀਂ ਇਹ ਨਾਸ਼ਤਾ ਘਰ ਵਿੱਚ ਜ਼ਰੂਰ ਬਣਾਓ। ਇਹ ਬਹੁਤ ਹੀ ਜ਼ਿਆਦਾ ਟੇਸਟੀ ਬਣਦਾ ਹੈ, ਤੁਹਾਨੂੰ ਬਹੁਤ ਜ਼ਿਆਦਾ ਪਸੰਦ ਵੀ ਆਊਗਾ। ਪਰ ਸਾਡੀ ਵੀਡੀਓ ਦੇਖਣ ਤੋਂ ਪਹਿਲਾਂ ਤੁਹਾਨੂੰ ਜੋ ਨੀਚੇ ਰੈੱਡ ਕਲਰ ਦਾ ਬਟਨ ਦਿਖਾਈ ਦੇ ਰਿਹਾ ਉਸ ਉੱਪਰ ਕਲਿੱਕ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਹੀ ਬੈਲ ਵਾਲਾ ਬਟਨ ਜ਼ਰੂਰ ਦਬਾ ਦਿਆ ਕਰੋ ਤਾਂ ਜੋ ਅਸੀਂ ਜੋ ਵੀ ਨਵੀਂ ਵੀਡੀਓ ਲੈ ਕੇ ਆਈਏ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ। ਅੱਜ ਅਸੀਂ ਮਟਰ ਤੋਂ ਬਹੁਤ ਹੀ ਵਧੀਆ ਨਾਸ਼ਤਾ ਬਣਾ ਕੇ ਤਿਆਰ ਕਰਾਂਗੇ। ਉਹਦੇ ਲਈ ਅਸੀਂ 1 ਕਟੋਰੀ ਮਟਰ ਲਏ ਆ ਤੇ 1 ਪਿਆਜ਼ ਲਿਆ, ਇਹਨੂੰ ਬਰੀਕ ਪੀਸ ਦੇ ਵਿੱਚ ਕੱਟਿਆ ਤੇ ਇਧਰ ਅਦਰਕ, ਲਸਣ ਤੇ ਹਰੀ ਮਿਰਚ ਲਈ ਹੈ। ਸਭ ਤੋਂ ਪਹਿਲਾਂ ਜੋ ਮਟਰ ਲਏ ਇਹਨਾਂ ਨੂੰ ਅਸੀਂ ਥੋੜਾ ਜਿਹਾ ਪਾਣੀ ਦੇ ਵਿੱਚ ਉਬਾਲ ਲਾਂਗੇ। ਅਸੀਂ ਇੱਕ ਕੰਟੇਨਰ ਦੇ ਵਿੱਚ ਪਾਣੀ ਰੱਖ ਦਿੱਤਾ ਤੇ ਇਹਦੇ ਵਿੱਚ ਜੋ ਅਸੀਂ ਮਟਰ ਲਏ ਉਹ ਮਟਰ ਵਾਲੀ ਕਟੋਰੀ ਦੇ ਵਿੱਚ ਪਾ ਦਾਂਗੇ ਤੇ ਮਟਰ ਨੂੰ ਅਸੀਂ ਇੱਕ ਉਬਾਲ ਆਉਣ ਤੱਕ ਅਸੀਂ ਮਟਰਾਂ ਨੂੰ ਪਕਾ ਲਿਆ ਤੇ ਹੁਣ ਅਸੀਂ ਪਾਣੀ ਵਿੱਚੋਂ ਇਹਨਾਂ ਨੂੰ ਬਾਹਰ ਕੱਢ ਲਾਂਗੇ। ਹੁਣ ਅਸੀਂ ਇੱਕ ਗ੍ਰਾਈਂਡਰ ਜਾਰ ਦੇ ਵਿੱਚ ਮਟਰ ਨੂੰ ਪਾ ਲੈਣਾ ਤੇ ਮਟਰ ਦੇ ਨਾਲ ਹੀ ਅਸੀਂ ਜੋ ਅਦਰਕ, ਲਸਣ ਤੇ ਹਰੀ ਮਿਰਚ ਰੱਖੀ ਸੀਗੀ ਉਹ ਵੀ ਇਹਦੇ ਵਿੱਚ ਪਾ ਕੇ ਅਸੀਂ ਇਹਦਾ ਵਧੀਆ ਪੇਸਟ, ਹਰੀ ਮਿਰਚ ਅਸੀਂ ਸਾਰਿਆਂ ਦਾ ਪੇਸਟ ਬਣਾਉਣ ਲਈ ਉਹਨੂੰ ਗ੍ਰਾਈਂਡਰ ਜਾਰ ਦੇ ਵਿੱਚ ਪਾਇਆ ਸੀਗਾ। ਉਹਦੇ ਵਿੱਚ ਉਹਨੂੰ ਅਸੀਂ ਦਰਦਰਾ ਜਿਹਾ ਪਹਿਲਾਂ ਪੀਸ ਲਿਆ ਤੇ ਉਸ ਤੋਂ ਬਾਅਦ ਅਸੀਂ 3 ਚਮਚ ਇਹਦੇ ਵਿੱਚ ਦਹੀਂ ਪਾ ਰਹੇ ਹਾਂਗੇ। ਇਹ ਦਹੀਂ ਬਿਲਕੁਲ ਆਪਸ਼ਨਲ ਹੈ, ਜੇ ਤੁਹਾਡੇ ਕੋਲ ਨਹੀਂ ਹੈਗੀ ਤਾਂ ਤੁਸੀਂ ਇਹਨੂੰ ਸਿੰਪਲ ਪਾਣੀ ਪਾ ਕੇ ਵੀ ਪੀਸ ਸਕਦੇ ਹੋ। ਤੇ ਹੁਣ ਅਸੀਂ ਦਹੀਂ ਪਾ ਕੇ ਇਹਨੂੰ ਦੁਬਾਰਾ ਤੋਂ ਫਿਰ ਪੀਸਾਂਗੇ, ਜਿਹਦੇ ਨਾਲ ਇਹਦਾ ਪੇਸਟ ਜਿਹੜਾ ਮਟਰ ਦਾ ਅਸੀਂ ਪੇਸਟ ਬਣਾ ਕੇ ਰੱਖਿਆ ਸੀ ਉਹਨੂੰ ਇੱਕ ਬਾਉਲ ਦੇ ਵਿੱਚ ਪਾ ਲਿਆ ਤੇ ਹੁਣ ਅਸੀਂ ਇਹਦੇ ਵਿੱਚ 3-4 ਚਮਚੇ ਸੂਜੀ ਐਡ ਕਰ ਦੇਣੀ ਹੈ। ਸੂਜੀ ਨੂੰ ਅਸੀਂ ਚੰਗੀ ਤਰ੍ਹਾਂ ਛਾਣ ਲੈਣਾ ਹੈਗਾ ਤੇ ਇਹਦੇ ਵਿੱਚ ਹੁਣ ਅਸੀਂ ਬਰੀਕ ਕੱਟੇ ਹੋਏ ਪਿਆਜ਼ ਪਾਵਾਂਗੇ। ਅੱਧਾ ਚਮਚ ਅਸੀਂ ਲਾਲ ਮਿਰਚ ਪਾਊਡਰ ਪਾਵਾਂਗੇ ਤੇ 1 ਚਮਚ ਇਹਦੇ ਵਿੱਚ ਅਸੀਂ ਨਮਕ ਪਾਵਾਂਗੇ, ਚਿੱਟਾ ਨਮਕ। ਨਮਕ ਤੇ ਮਿਰਚ ਤੁਸੀਂ ਆਪਦੇ ਟੇਸਟ ਦੇ ਹਿਸਾਬ ਨਾਲ ਪਾ ਸਕਦੇ ਹੋਗੇ। ਅੱਧਾ ਚਮਚ ਅਸੀਂ ਅੰਬਚੂਰ ਪਾਵਾਂਗੇ ਇਹਦੇ ਵਿੱਚ ਤੇ ਅੱਧਾ ਚਮਚ ਹੀ ਚਾਟ ਮਸਾਲਾ ਪਾਵਾਂਗੇ। ਇਹ ਆਪਸ਼ਨਲ ਨੇ, ਜੇ ਤੁਸੀਂ ਦੋਨਾਂ ਵਿੱਚੋਂ ਇੱਕ ਛੱਡਣਾ ਚਾਹੋ ਤਾਂ ਛੱਡ ਵੀ ਸਕਦੇ ਹੋ। ਇਹ ਬਸ ਥੋੜਾ ਜਿਹਾ ਵਧੀਆ ਟੇਸਟ ਦੇਣ ਲਈ ਅਸੀਂ ਇਹਦੇ ਵਿੱਚ ਪਾਇਆ। ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਇੱਥੇ ਅਸੀਂ ਇਹਦੇ ਵਿੱਚ ਥੋੜਾ ਜਿਹਾ ਬੇਸਨ ਵੀ ਐਡ ਕਰ ਸਕਦੇ ਹਾਂ, ਜੇ ਤੁਸੀਂ ਚਾਹੋ ਤਾਂ ਬੇਸਨ ਵੀ ਇਹਦੇ ਵਿੱਚ ਪਾ ਸਕਦੇ ਹੋ। ਇੱਥੇ ਅਸੀਂ ਇਹਨੂੰ ਥੋੜਾ ਜਿਹਾ ਪਤਲਾ ਕਰਨ ਲਈ ਇਹਦੇ ਵਿੱਚ ਪਾਣੀ ਐਡ ਕਰ ਦਾਂਗੇ। ਇਹ ਅਸੀਂ ਜਿਹੜੇ ਗ੍ਰਾਈਂਡਰ ਦੇ ਵਿੱਚ ਇਹਨੂੰ ਪੀਸਿਆ ਸੀਗਾ ਉਹਦੇ ਵਿੱਚ ਪਾਣੀ ਪਾ ਕੇ ਇਹਦੇ ਵਿੱਚ ਪਾ ਰਹੇ ਹਾਂ ਤੇ ਇਹਨੂੰ ਅਸੀਂ ਥੋੜਾ ਜਿਹਾ ਟਾਈਮ ਮਿਕਸ ਕਰਕੇ ਇਸ ਤਰ੍ਹਾਂ ਤੇ ਥੋੜਾ ਜਿਹਾ ਟਾਈਮ ਰੈਸਟ ਲਈ ਰੱਖ ਦਾਂਗੇ, ਕਿਉਂਕਿ ਸੂਜੀ ਹੈ ਜਿਹੜੀ ਉਹ ਆਪਣੀ ਚੰਗੀ ਤਰ੍ਹਾਂ ਮਿਕਸ ਹੋ ਜੂਗੀ ਤੇ ਚੰਗੀ ਤਰ੍ਹਾਂ ਫੁੱਲ ਜੂਗੀ। ਥੋੜਾ ਟਾਈਮ ਅਸੀਂ ਇਹਨੂੰ ਇਸ ਤਰ੍ਹਾਂ ਹੀ ਮਿਕਸ ਕਰਕੇ ਉਦੋਂ ਬਾਅਦ ਢੱਕ ਕੇ ਉਹਨੂੰ ਰੱਖੇ 10 ਮਿੰਟ ਹੋ ਗਏ ਨੇ ਤੇ ਸੂਜੀ ਚੰਗੀ ਤਰ੍ਹਾਂ ਫੁੱਲ ਗਈ ਆ। ਹੁਣ ਅਸੀਂ ਇਹਦੇ ਵਿੱਚ ਥੋੜਾ ਜਿਹਾ ਪਾਣੀ ਹੋਰ ਐਡ ਕਰਕੇ ਇਹਨੂੰ ਥੋੜਾ ਜਿਹਾ ਪਤਲਾ ਕਰ ਲਾਂਗੇ। इधर ਅਸੀਂ ਗੈਸ ਉੱਪਰ ਤਵਾ ਰੱਖ ਲਿਆ ਤੇ ਤਵੇ ਉੱਪਰ ਅਸੀਂ ਥੋੜਾ ਜਿਹਾ ਆਇਲ ਪਾ ਦਾਂਗੇ। ਤਵਾ ਸਾਡਾ ਗਰਮ ਹੋ ਗਿਆ ਤੇ ਜੋ ਹੁਣ ਅਸੀਂ ਮਿਕਸਚਰ ਬਣਾ ਕੇ ਰੱਖਿਆ ਉਹਨੂੰ ਅਸੀਂ ਕੜਛੀ ਨਾਲ ਇਹਦੇ ਉੱਪਰ ਪਾ ਕੇ ਇਹਨੂੰ ਚਲਾ ਦਾਂਗੇ। ਗੈਸ ਨੂੰ ਅਸੀਂ ਮੀਡੀਅਮ ਫਲੇਮ ਤੇ ਕਰ ਲੈਣਾ ਤੇ ਮੀਡੀਅਮ ਫਲੇਮ ਤੇ ਕਰਕੇ ਇਹਨੂੰ ਅਸੀਂ ਪਕਾਉਣਾ ਹੈਗਾ। ਸਾਈਡਾਂ ਤੇ ਵੀ ਇਹਦੇ ਅਸੀਂ ਥੋੜਾ ਘਿਓ ਲਗਾ ਦਾਂਗੇ, ਜਿਹਦੇ ਨਾਲ ਇਹ ਸਾਈਡਾਂ ਤੋਂ ਚੰਗੀ ਤਰ੍ਹਾਂ ਤਵੇ ਨੂੰ ਛੱਡ ਦੂਗਾ। ਜਦੋਂ ਪੱਕ ਜੂਗਾ ਇਸ ਤਰ੍ਹਾਂ ਥੋੜਾ ਘਿਓ ਲਗਾ ਦੇਣਾ ਹੈਗਾ। ਤੁਸੀਂ ਇਹਦੇ ਵਿੱਚ ਘਿਓ ਜਾਂ ਤੇਲ ਕਿਸੇ ਵੀ ਚੀਜ਼ ਦਾ ਯੂਜ਼ ਕਰ ਸਕਦੇ ਹੋ। ਇੱਕ ਸਾਈਡ ਦੇਖੋ ਇਹਦੀ ਰੜ ਗਈ ਹੈ ਤੇ ਅਸੀਂ ਇਹਦਾ ਪਾਸਾ ਵੀ ਪਲਟ ਦਿੱਤਾ। ਇਸ ਤਰ੍ਹਾਂ ਅਸੀਂ ਇਹਨੂੰ ਇੱਕ ਸਾਈਡ ਤੋਂ ਪਕਾ ਲਿਆ, ਇਸੇ ਤਰ੍ਹਾਂ ਹੀ ਦੂਜੀ ਸਾਈਡ ਤੋਂ ਪਕਾ ਲਾਂਗੇ ਤੇ ਅਸੀਂ ਸਾਰੇ ਇਸ ਤਰ੍ਹਾਂ ਬਣ ਕੇ ਬਿਲਕੁਲ ਤਿਆਰ ਹੋ ਗਿਆ। ਇਸ ਤਰੀਕੇ ਨਾਲ ਤੁਸੀਂ ਇਹਨੂੰ ਸਰਵ ਕਰ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਬਹੁਤ ਹੀ ਵਧੀਆ ਬਣਿਆ ਹੋਇਆ ਤੇ ਆਪਣੇ ਲਈ ਹੈਲਦੀ ਵੀ ਹੁੰਦਾ, ਕਿਉਂਕਿ ਇਹਦੇ ਵਿੱਚ ਅਸੀਂ ਮਟਰ ਪਾਏ ਆ ਤੇ ਮਟਰ ਸਬਜ਼ੀ ਹੈ। ਸਬਜ਼ੀਆਂ ਆਪਣੇ ਲਈ ਬਹੁਤ ਜ਼ਿਆਦਾ ਹੈਲਦੀ ਹੁੰਦੀਆਂ ਨੇ, ਇਸ ਲਈ ਤੁਸੀਂ ਜਦੋਂ ਵੀ ਤੁਹਾਡਾ ਜੀ ਕਰੇ ਰੋਟੀ ਤੋਂ ਤੁਸੀਂ ਅੱਕ ਚੁੱਕੇ ਹੋ ਜਾਂ ਫਿਰ ਤੁਸੀਂ ਪਰਾਂਠੇ ਵਗੈਰਾ ਖਾ ਕੇ ਅੱਕ ਚੁੱਕੇ ਹੋ ਤਾਂ ਤੁਸੀਂ ਇਸ ਤਰ੍ਹਾਂ ਦਾ ਨਾਸ਼ਤਾ ਜ਼ਰੂਰ ਬਣਾ ਕੇ ਦੇਖਿਓ। ਜੇਕਰ ਤੁਹਾਨੂੰ ਸਾਡੀ ਰੈਸਪੀ ਵਧੀਆ ਲੱਗੀ ਤਾਂ ਸਾਡੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਨਾਲ ਹੀ ਸਾਡੇ ਚੈਨਲ ਪੰਜਾਬੀ ਸਵਾਦ ਕੁਕਿੰਗ ਨੂੰ ਸਬਸਕ੍ਰਾਈਬ ਜ਼ਰੂਰ ਕਰੋ।